Hello everyone, it's Harvinder from Pathway Nursing Prep Center. And today we will discuss about Alzheimer's disease, which is most important topic from NCLEX point of view. Alzheimer's disease ਬਾਰੇ ਆਪਾਂ discuss ਕਰਾਂਗੇ Alzheimer's disease ਹੁੰਦਾ ਕੀ ਹੈ, ਇਹਦੀਆਂ types, ਇਹਦੇ risk factors, sign and symptoms, and most important is the nursing intervention. So let's talk about this. When there is a brain damage due to plaque formation in the neuron system, then it's called Alzheimer's disease. ਜਦੋਂ ਤੁਹਾਡੇ ਬ੍ਰੇਨ ਵਿੱਚ ਪਲੈਕ ਫਾਰਮੇਸ਼ਨ ਹੋ ਜਾਂਦੀ ਹੈ ਨਿਊਰੋਨਸ ਵਿੱਚ, ਤਾਂ ਜਿਹੜਾ ਤੁਹਾਡਾ ਬ੍ਰੇਨ ਸਿਗਨਲ ਆ ਉਹ ਇੰਟਰਪਟ ਹੋ ਜਾਂਦਾ ਹੈ, ਕਿਉਂਕਿ ਨਿਊਰੋਨ ਟੂ ਨਿਊਰੋਨ ਜਿਹੜੀ ਟਰਾਂਸਫਾਰਮੇਸ਼ਨ ਜਾਣੀ ਆ ਡਿਊ ਟੂ ਪਲੈਕ ਬਿਲਡਅਪ ਉਹ ਨਹੀਂ ਜਾਏਗੀ, ਜਿਹਦੇ ਕਰਕੇ ਕਿ ਸਿਗਨਲਸ ਡਿਸਰਪਟ ਹੋ ਜਾਣਗੇ ਤੇ ਐਂਡ ਇੰਪੇਅਰਡ ਮੈਮਰੀ ਹੋਏਗੀ। ਜਿਹੜਾ ਕਿ ਬ੍ਰੇਨ ਤੁਹਾਡੀ ਬਾਡੀ ਨੂੰ ਸਿਗਨਲ ਦੇਵੇਗਾ ਉਹ ਇੰਟਰਪਟ ਹੋ ਜਾਣਗੇ, ਤਾਂ ਫਿਰ ਪ੍ਰੋਪਰ ਪੇਸ਼ੈਂਟ ਦੀ ਜਿਹੜੀ ਮੈਮਰੀ ਲਾਸ ਹੋ ਜਾਂਦਾ ਉਹ ਹੋ ਜਾਂਦਾ ਇੰਪੇਅਰਡ ਮੈਮਰੀ ਹੋ ਜਾਂਦੀ। ਇਹਦੇ ਵਿੱਚ ਕੀ ਹੁੰਦਾ, ਬ੍ਰੇਨ ਸ਼ਰਿੰਕ ਕਰ ਜਾਂਦਾ due to plaque film formation. Again, neurons die, they cannot communicate between each other, and this is a chronic cognitive impairment. ਦੋ ਤਰ੍ਹਾਂ ਦੇ ਪਲੈਕ ਫਾਰਮੇਸ਼ਨ ਹੁੰਦੇ ਨੇ, ਇੱਕ ਹੁੰਦਾ ਬੀਟਾ ਐਮਿਲੋਇਡ ਪਲੈਕਸ ਵਿਚ ਇਜ਼ ਆਊਟਸਾਈਡ ਆਫ ਨਿਊਰੋਨਸ ਹੁੰਦਾ, ਦੂਜੀਆਂ ਹੁੰਦੀਆਂ ਨਿਊਰੋਫਿਬਰਿਲ ਟੈਂਗਰਸ ਜਿਹੜੀਆਂ ਕਿ ਨਿਊਰੋਨਸ ਦੇ ਅੰਦਰ ਬਣਦੀਆਂ ਨੇ ਤੇ ਜਿਹੜਾ ਸਿਗਨਲ ਆ ਡਿਸਟਰਪਟ ਕਰਦੀਆਂ ਨੇ। ਹੁਣ ਆਪਾਂ ਕਰਾਂਗੇ ਦਾ ਕਰੈਕਟਰਿਸਟਿਕ ਫੀਚਰ ਆਫ ਦ ਅਲਜ਼ਾਈਮਰ ਡਿਜ਼ੀਜ਼ ਵਿਚ ਇਜ਼ ਕਾਲਡ 4A's। ਇਹ 4A's ਕੀ ਹੁੰਦੀਆਂ ਨੇ, ਇਹਦੇ 'ਚ ਤੁਹਾਨੂੰ ਪੱਕਾ ਇੱਕ ਐਨਕਲੈਕਸ ਕੁਐਸਚਨ ਆਉਣਗੇ, ਤੁਹਾਨੂੰ ਕੁਐਸਚਨ ਆ ਸਕਦੇ ਨੇ ਕਿ ਇਹਨਾਂ ਦੀਆਂ 4A's ਕਿਹੜੀਆਂ ਨੇ, ਤੁਹਾਨੂੰ ਸਾਰੀਆਂ ਮੈਂਸ਼ਨ ਕਰਨੀਆਂ ਪੈਣਗੀਆਂ ਜਾਂ ਕਿਸੇ ਪਰਟੀਕੂਲਰ ਏ ਦਾ ਮੀਨਿੰਗ ਵੀ ਪੁੱਛਿਆ ਜਾ ਸਕਦਾ। ਸੋ ਲੈਟਸ ਡਿਸਕਸ ਅਬਾਊਟ 4A's। ਫਸਟ ਵਨ ਇਜ਼ ਐਗਨੋਜ਼ੀਆ। ਐਗਨੋਜ਼ੀਆ ਕੀ ਹੁੰਦਾ ਹੈ, ਇਟਸ ਅ ਇਨਅਬਿਲਿਟੀ ਟੂ ਰੀਕਾਲ ਔਰ ਟੂ ਆਇਡੈਂਟੀਫਾਈ ਫੈਮੀਲੀਅਰ ਆਬਜੈਕਟਸ ਔਰ ਪੀਪਲ। ਸਮਟਾਈਮ ਜਿਹੜੇ ਪੇਸ਼ੈਂਟ ਅਲਜ਼ਾਈਮਰ ਡਿਜ਼ੀਜ਼ ਵਾਲੇ ਹੁੰਦੇ ਨੇ ਇਹ ਆਪਣੇ ਸਪਾਊਸ ਨੂੰ, ਆਪਣੀ ਫੈਮਿਲੀ ਨੂੰ ਵੀ ਰਿਕੋਗਨਾਈਜ਼ ਨਹੀਂ ਕਰ ਪਾਉਂਦੇ, ਉਹਨਾਂ ਦੀ ਅਬਿਲਿਟੀ ਲੂਜ਼ ਹੋ ਜਾਂਦੀ ਆ, ਜਾਂ ਕੋਈ ਉਹਨਾਂ ਦਾ ਕੋਈ ਪੁਰਾਣਾ ਆਬਜੈਕਟ, ਕੋਈ ਵੀ ਚੀਜ਼ ਜਿਵੇਂ ਆਪਾਂ ਦੇ ਦਿਆਂ ਐਪਲ ਦੇ, ਤਾਂ ਪੇਸ਼ੈਂਟ ਆਇਡੈਂਟੀਫਾਈ ਨਹੀਂ ਕਰੇਗਾ, ਕਰ ਸਕਦਾ ਕਿ ਇਹ ਐਪਲ ਹੈਗਾ। ਸੋ ਦਿਸ ਇਜ਼ ਕਾਲਡ ਐਗਨੋਜ਼ੀਆ। ਨੈਕਸਟ ਵਨ ਕੀ ਹੈ, ਏਪ੍ਰੈਕਸੀਆ। ਏਪ੍ਰੈਕਸੀਆ ਵਿੱਚ ਕੀ ਹੁੰਦਾ, ਇਨਅਬਿਲਿਟੀ ਟੂ ਡੂ ਫੈਮੀਲੀਅਰ ਟਾਸਕ, ਜਿੱਦਾਂ ਕਿ ਪਹਿਲਾਂ ਪੇਸ਼ੈਂਟ ਕੌਮਬਿੰਗ ਕਰ ਸਕਦਾ, ਬਰਸ਼ ਕਰ ਸਕਦਾ, ਡਰੈਸਅਪ ਕਰ ਰਿਹਾ ਆਪਣਾ, ਤੇ ਇਹ ਜਿਹੜੀ ਅਬਿਲਿਟੀ ਉਹਨਾਂ ਦੀ ਅਗੇਨ ਲੂਜ਼ ਹੋ ਜਾਂਦੀ ਹੈ, ਦੁਬਾਰਾ ਉਹਨਾਂ ਨੂੰ ਯਾਦ ਨਹੀਂ ਰਹਿੰਦਾ ਕਿ ਬਰਸ਼ ਕਿੱਦਾਂ ਕਰਨਾ, ਕੌਮ ਕਿੱਦਾਂ ਕਰਨਾ। ਸੋ ਦਿਸ ਇਜ਼ ਕਾਲਡ ਏਪ੍ਰੈਕਸੀਆ। Next one is agraphia. Agraphia basically it's inability to write properly. They cannot find enough words in their vocabulary. That's why it's called agraphia. Last one is aphasia. Aphasia is inability to speak. When they try to speak, they cannot find proper words. That's why they just go mute sometimes, and they cannot have proper conversation with each other. So this is aphasia. So these are the 4 characteristic A's of Alzheimer's disease, which is highly tested in NCLEX. Now we're going to discuss about the sign and symptoms. So sign and symptoms ਕੀ ਹੋਣਗੇ, ਤੁਹਾਨੂੰ ਪਤਾ ਜਿਹੜਾ ਅਲਜ਼ਾਈਮਰਸ ਡਿਜ਼ੀਜ਼ ਹੈ ਇਹ ਆਲਰੇਡੀ ਪ੍ਰੋਗਰੈਸਿਵ ਮੈਮਰੀ ਲਾਸ ਹੋ ਰਿਹਾ ਇਹਦੇ ਵਿੱਚ, ਜਿਹਦੇ ਕਰਕੇ ਆਪਾਂ ਨੂੰ ਜਜਮੈਂਟਲ ਪ੍ਰੋਬਲਮਸ ਆਉਣਗੀਆਂ, ਪੇਸ਼ੈਂਟ ਨੂੰ ਪ੍ਰੋਬਲਮ ਸੋਲਵਿੰਗ ਜਿਹੜੀ ਥਿੰਕਿੰਗ ਅਬਿਲਿਟੀ ਉਹ ਲੂਜ਼ ਹੋਏਗੀ ਉਹਦੀ। ਦੈਨ ਪਰਸਨੈਲਿਟੀ ਚੇਂਜਿਸ ਹੋਣਗੀਆਂ ਬੇਸਿਕਲੀ, ਕਿਉਂਕਿ ਪੇਸ਼ੈਂਟ ਆਲਰੇਡੀ ਕਨਫਿਊਜ਼ ਹੋਇਆ, ਮੈਮਰੀ ਲਾਸ ਹੋ ਰਿਹਾ ਉਹਦਾ। ਦੈਨ ਕਮਿਊਨੀਕੇਸ਼ਨ ਪ੍ਰੋਬਲਮਸ ਆਉਣਗੀਆਂ, because they cannot find proper words, they are not able to communicate with each other. Behavior changes as well, when they don't find the proper words to communicate their needs and things, then they get confused, then they get agitated, so that becomes behavior changes. Next one is, this is the impaired stereognosis. This is the hallmark sign of Alzheimer's disease, which is again highly tested. You will definitely get a question on this term, so you have to remember this term. Impaired stereognosis, ਇਹ ਹੁੰਦਾ ਕੀ ਹੈ, inability to identify similar objects or things without visual or tactile stimulation. ਇਹਨਾਂ ਵਿੱਚ ਪੇਸ਼ੈਂਟਸ ਵਿੱਚ ਆਪਾਂ ਜਿੰਨਾ ਤੇ ਉਹਨਾਂ ਨੂੰ ਕੋਈ ਪਿਕਚਰ ਨਹੀਂ ਦਿਖਾਉਂਦੇ ਵੀ ਇਹ ਤੇਰੀ ਸਪਾਊਸ ਆ, ਇਹਦਾ ਫੈਮਿਲੀ ਮੈਂਬਰ ਆ, ਜਾਂ ਇਹ ਆਈਸਕ੍ਰੀਮ ਆ, ਜਾਂ ਪੇਸ਼ੈਂਟ ਨੂੰ ਜੋ ਦਿਖਾਉਣੇ ਕਿ ਵਾਸ਼ਰੂਮ ਦਾ ਡੋਰ, ਉਹਨਾਂ ਚਿਰ ਉਹ ਰਿਕਾਲ ਨਹੀਂ ਕਰਦੇ ਥਿੰਗ ਨੂੰ ਵੀ ਇਹ ਕੀ ਚੀਜ਼ ਹੈਗੀ। ਸੇਮ ਕੋਈ ਟੱਚ, ਜਦੋਂ ਆਪਾਂ ਪੇਸ਼ੈਂਟ ਜਿੰਨਾ ਚਿਰ ਆਪਾਂ ਨੂੰ ਪੁੱਛਾਂਗੇ ਵੀ ਤੂੰ ਐਪਲ ਖਾਣਾ, ਜਿੰਨਾ ਚਿਰ ਉਹ ਦੇਖੇਗਾ ਨਹੀਂ ਵੀ ਇਹ ਕੀ ਚੀਜ਼ ਆ, ਉਹਨਾਂ ਚਿਰ ਉਹਨੂੰ ਪਤਾ ਨਹੀਂ ਲੱਗੇਗਾ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ in NCLEX. Again, you will get lots of questions regarding interventions regarding this term.
ਅਗੇਨ ਇਟਸ ਦ ਮੋਸਟ ਕਾਮਨ ਕਾਜ਼ ਆਫ ਡਿਮੈਂਸ਼ੀਆ। ਜਿਹੜੇ ਅਲਜ਼ਾਈਮਰਸ ਵਾਲੇ ਪੇਸ਼ੈਂਟ ਹੁੰਦੇ ਨੇ ਇਹਨਾਂ ਵਿੱਚ ਡਿਮੈਂਸ਼ੀਆ ਪੱਕਾ ਹੁੰਦਾ ਹੈ ਕਿਉਂਕਿ ਮੈਮਰੀ ਲਾਸ ਹੋ ਰਿਹਾ। ਦਿਸ ਇਜ਼ ਹਾਲਮਾਰਕ ਸਾਈਨ ਆਫ ਅਲਜ਼ਾਈਮਰ ਡਿਜ਼ੀਜ਼। ਡਿਮੈਂਸ਼ੀਆ ਹੁੰਦਾ ਕੀ ਹੈ? ਡਿਮੈਂਸ਼ੀਆ ਇਜ਼ ਅ ਕੰਪਲੀਟ ਮੈਮਰੀ ਲਾਸ ਵਿਚ ਇਜ਼ ਇਰੀਵਰਸੀਬਲ। ਡਿਮੈਂਸ਼ੀਆ ਨੂੰ ਕਦੇ ਵੀ ਤੁਸੀਂ ਇਰੀਵਰਸੀਬਲ ਨਹੀਂ ਕਰ ਸਕਦੇ ਕਿਉਂਕਿ ਪੇਸ਼ੈਂਟ ਦੀ ਜਿਹੜੀ ਮੈਮਰੀ ਲੂਜ਼ ਹੋਏਗੀ ਦੁਬਾਰਾ ਵਾਪਸ ਨਹੀਂ ਆ ਸਕੇਗੀ। ਡੋਂਟ ਕਨਫਿਊਜ਼ ਡਿਮੈਂਸ਼ੀਆ ਵਿਦ ਡਿਲੀਰੀਅਮ। ਡਿਲੀਰੀਅਮ ਇਜ਼ ਟੋਟਲੀ ਅ ਡਿਫਰੈਂਟ ਥਿੰਗ। ਡਿਲੀਰੀਅਮ ਕੀ ਹੁੰਦਾ ਹੈ? ਡਿਲੀਰੀਅਮ ਜਦੋਂ ਕੋਈ ਪੇਸ਼ੈਂਟ ਦੀ ਲੌਂਗ ਟਰਮ ਇਲਨੈਸ ਹੁੰਦੀ ਆ, ਕੋਈ ਟਰੋਮੈਟਿਕ ਇੰਜਰੀ ਹੁੰਦੀ ਆ, UTI, ਕੋਈ ਵੀ ਇਨਫੈਕਸ਼ਨ, ਉਹਦੇ ਵਿੱਚ ਡਿਲੀਰੀਅਮ ਹੁੰਦਾ, ਬਟ ਇਟ ਕੈਨ ਬੀ ਰਿਵਰਸੀਬਲ। ਤੁਸੀਂ ਕਿੱਦਾਂ ਯਾਦ ਰੱਖਣਾ ਡਿਲੀਰੀਅਮ ਨੂੰ? ਡਿਲੀਰੀਅਮ ਵਿੱਚ ਆਰ ਆਉਂਦਾ, ਇਸ ਕਰਕੇ ਇਟਸ ਰਿਵਰਸੀਬਲ। ਡਿਮੈਂਸ਼ੀਆ ਵਿੱਚ ਆਰ ਨਹੀਂ ਆਉਂਦਾ, ਇਟਸ ਇਰਰਿਵਰਸੀਬਲ। Now we're going to discuss about the risk factors. So risk factors ਕੀ ਨੇ Alzheimer's ਦੇ? Family history is the number one risk factor for Alzheimer's disease. ਜੇ ਤੁਹਾਡੀ ਫੈਮਿਲੀ ਵਿੱਚ ਕਿਸੇ ਨੂੰ ਅਲਜ਼ਾਈਮਰਸ ਡਿਜ਼ੀਜ਼ ਹੈ then you will definitely get Alzheimer's disease in your old age. Next is the smoking and alcohol. Again, due to plaque formation, smoking and alcohol are also the risk factors for Alzheimer's disease. ਤੁਹਾਨੂੰ ਕੁਐਸਚਨ ਆ ਸਕਦਾ ਹੈ ਕਿ ਪੇਸ਼ੈਂਟ ਆ ਰਿਹਾ, ਉਹ ਕਹਿ ਰਿਹਾ ਹੈਗਾ ਕਿ ਮੇਰੀ ਫੈਮਿਲੀ ਹਿਸਟਰੀ ਹੈਗੀ ਅਲਜ਼ਾਈਮਰ ਡਿਜ਼ੀਜ਼ ਦੀ, ਆਈ ਐਮ ਜਸਟ ਕਿਊਰੀਅਸ ਲਾਈਕ ਮੈਨੂੰ ਨਾ ਅਲਜ਼ਾਈਮਰਸ ਹੋਵੇ ਤਾਂ ਵਟ ਸ਼ੁੱਡ ਆਈ ਡੂ। ਤੁਸੀਂ ਉਹਨੂੰ ਕੀ ਕਹਿਣਾ ਕਿ ਇਹਦੇ ਵਿੱਚ ਆਪਾਂ ਕੀ ਕਰਨੀ ਹੈ? ਡੇਲੀ ਐਕਸਰਸਾਈਜ਼। ਡੇਲੀ ਐਕਸਰਸਾਈਜ਼ ਇਜ਼ ਦੀ ਪ੍ਰੀਵੈਂਟਿਵ ਮੈਜਰ ਫॉर ਅਲਜ਼ਾਈਮਰਸ ਡਿਜ਼ੀਜ਼। ਸੋ ਤੁਸੀਂ ਪੇਸ਼ੈਂਟ ਨੂੰ ਇਹ ਆਪਸ਼ਨ ਦੇਣੀ ਹੈ ਕਿ ਉਹ ਡੇਲੀ ਐਕਸਰਸਾਈਜ਼ ਕਰੇ ਜਸਟ ਟੂ ਪ੍ਰੀਵੈਂਟ ਅਲਜ਼ਾਈਮਰ ਡਿਜ਼ੀਜ਼। ਨੈਕਸਟ ਆਪਾਂ ਕੀ ਕਰਾਂਗੇ? ਹੁਣ ਇਹ ਵਾਲੇ ਪੇਸ਼ੈਂਟਸ ਤੁਹਾਨੂੰ ਐਨਕਲੈਕਸ ਵਿੱਚ ਕੀ ਪੁੱਛਿਆ ਜਾ ਸਕਦਾ ਹੈ? ਅਲਜ਼ਾਈਮਰ ਡਿਜ਼ੀਜ਼। ਤੁਸੀਂ ਨਰਸਿੰਗ ਇੰਟਰਵੈਂਸ਼ਨਸ ਕੀ ਕਰਨੀ ਹੈ? ਤੁਹਾਡੇ ਕੋਲੇ ਪੇਸ਼ੈਂਟ ਹੈ ਕਿਉਂਕਿ ਜਿਹੜੀ US ਕੈਨੇਡਾ ਦੀ ਪਾਪੂਲੇਸ਼ਨ ਹੈ ਮੋਸਟਲੀ 올ਡ ਏਜ ਪਾਪੂਲੇਸ਼ਨ ਹੈ। ਇਹਨਾਂ ਕੰਟਰੀਆਂ ਵਿੱਚ ਅਲਜ਼ਾਈਮਰਸ ਡਿਮੈਂਸ਼ੀਆ ਇਟਸ ਵੈਰੀ ਕਾਮਨ। So they expect from you like you should know all the nursing interventions to provide safety to these patients. First nursing intervention ਕੀ ਹੈ? fall prevention or fall safety. fall safety ਜਾਂ fall prevention ਆਪਾਂ ਕਿੱਦਾਂ ਕਰਾਂਗੇ? ਜਿਹੜਾ ਪੇਸ਼ੈਂਟ ਹੋਏਗਾ ਉਹਦਾ ਜਿਹੜਾ এনवायरमेंट ਹੋਏਗਾ ਘਰ ਦਾ ਜਾਂ ਲੌਂਗ ਟਰਮ ਕੇਅਰ ਦਾ, ਉਹ ਕਲਟਰ ਫ੍ਰੀ ਹੋਣਾ ਚਾਹੀਦਾ, ਕੋਈ ਹਿੰਡਰੈਂਸ ਨਹੀਂ ਹੋਣੀ ਚਾਹੀਦੀ, ਉਹਦੀ ਫ੍ਰੀ ਮੂਵਮੈਂਟ ਹੋਣੀ ਚਾਹੀਦੀ ਹੈ ਵਿਦ ਇਨ ਦੀ ਸਪੇਸ। ਕੁਛ ਵੀ ਚੀਜ਼ਾਂ ਖਿਲਰੀਆਂ ਹੋਣੀਆਂ ਨਹੀਂ ਚਾਹੀਦੀਆਂ। ਲਿਮਿਟਡ ਫਰਨੀਚਰ ਹੋਣਾ ਚਾਹੀਦਾ ਲਿਵਿੰਗ ਰੂਮ 'ਚ। ਤੇ ਰਿਮੂਵ ਥਰੋ ਰਗਸ ਐਂਡ ਵਾਇਰਸ ਐਂਡ ਕਾਰਡਸ। ਜਿਹੜੇ ਵੀ ਉਹਦੇ ਕਮਰੇ ਵਿੱਚ ਵਾਇਰਸ ਨੇ ਐਕਸਟਰਾ ਜਾਂ ਕਾਰਡ ਪਲੱਗ ਸਾਰਾ ਕੁਛ ਆਪਾਂ ਰਿਮੂਵ ਕਰ ਦੇਣਾ ਜਸਟ ਟੂ ਅਵੋਇਡ ਫਾਲ ਰਿਸਕ। ਗ੍ਰੈਬ ਵਾਰਸ ਇੰਸਟਾਲਡ ਇਨ ਵਾਸ਼ਰੂਮ। ਜਿਹੜੇ ਉਹਨਾਂ ਦੇ ਵਾਸ਼ਰੂਮ ਨੇ ਉਹਨਾਂ ਵਿੱਚ ਗ੍ਰੈਬ ਵਾਰਸ ਹੋਣੀਆਂ ਚਾਹੀਦੀਆਂ ਤਾਂ ਕਿ ਉਹ ਉਹਨਾਂ ਨੇ ਜਦੋਂ ਟੱਬ ਚੋਂ ਜਾਂ ਉਹਨਾਂ ਦੀ ਸਪੇਸ ਚੋਂ ਬਾਹਰ ਨਿਕਲਣਾ ਤਾਂ ਉਹਨਾਂ ਨੂੰ ਫੜ ਕੇ ਤਾਂ ਸਲਿੱਪ ਨਾ ਹੋ ਸਕਣ ਪੇਸ਼ੈਂਟ, ਇਸ ਕਰਕੇ ਗ੍ਰੈਬ ਵਾਰਸ ਇਜ਼ ਇੰਪੋਰਟੈਂਟ। ਵੈਲ ਲਾਈਟਡ ਰੂਮਸ ਹੋਣੇ ਚਾਹੀਦੇ ਨੇ। ਆਲਵੇਜ਼ ਲੌਕ ਸਟੇਅਰ ਡੋਰ। ਜੇ ਪੇਸ਼ੈਂਟ ਉੱਪਰ ਰਹਿ ਰਿਹਾ ਫਸਟ ਫਲੋਰ ਤੇ ਮੇਕ ਸ਼ੋਰ ਕਰੋ ਸਟੇਅਰ ਡੋਰ ਆਲਵੇਜ਼ ਕਲੋਜ਼ ਹੋਵੇ ਤਾਂ ਕਿ ਉਹਨਾਂ ਦੀ ਜਜਮੈਂਟਲ ਪ੍ਰੋਬਲਮਸ ਨੇ ਉਹ ਆਇਡੈਂਟੀਫਾਈ ਨਹੀਂ ਕਰ ਸਕਦੇ ਕਿ ਅੱਗੇ ਕੋਈ ਰਿਸਕ ਹੈ, ਇਸ ਕਰਕੇ ਆਪਾਂ ਡੋਰ ਨੂੰ ਹਮੇਸ਼ਾ ਲੌਕ ਰੱਖਣਾ ਕਿ ਉਹ ਰਾਤ ਨੂੰ ਨੀਚੇ ਡਿੱਗ ਨਾ ਸਕਣ। ਸੋ ਥੀਸ ਆਰ ਦਾ ਫਾਲ ਰਿਸਕ। ਨੋ ਇਨਸਾਈਡ ਡੋਰ ਲੌਕਸ। ਡੋਰ ਜਿਹੜੇ ਇਹਨਾਂ ਦੇ ਲੌਕ ਹੁੰਦੇ ਹਮੇਸ਼ਾ ਬਾਹਰੋਂ ਲੱਗਣੇ ਚਾਹੀਦੇ, ਅੰਦਰੋਂ ਕਦੇ ਵੀ ਨਹੀਂ ਲੱਗਣੇ ਚਾਹੀਦੇ। ਇਨ ਕੇਸ ਜੇ ਪੇਸ਼ੈਂਟ ਲੌਕ ਕਰ ਲੇ ਤਾਂ ਉਹ ਤਾਂ ਖੁੱਲ੍ਹੇਗਾ ਨਹੀਂ ਬਿਕੋਜ਼ ਉਹ ਕਨਫਿਊਜ਼ ਹੁੰਦੇ ਨੇ। ਐਂਡ ਸੇਫਟੀ ਰਿਟਰਨ ਬ੍ਰੈਸਲੈਟ। ਇਹਨਾਂ ਪੇਸ਼ੈਂਟ ਵਿੱਚ ਆਪਾਂ ਕੀ ਕਰਦੇ ਹਾਂ? ਪੇਸ਼ੈਂਟ ਇੱਕ ਸੇਫਟੀ ਰਿਟਰਨ ਬ੍ਰੈਸਲੈਟ ਪਾ ਕੇ ਰੱਖਦੇ ਹਾਂ ਜਾਂ ਜਦੋਂ ਕਿ ਪੇਸ਼ੈਂਟ ਬਾਹਰ ਗਿਆ ਉਹ ਲੋਸਟ ਨਾ ਹੋ ਜੇ। ਜੇ ਇਨ ਕੇਸ ਲੋਸਟ ਵੀ ਹੁੰਦਾ ਜਿਹੜਾ ਉਹਦਾ ਬ੍ਰੈਸਲੇਟ ਹੁੰਦਾ ਉਹਦੇ ਤੇ ਲਿਖਿਆ ਹੁੰਦਾ ਪੇਸ਼ੈਂਟ ਦਾ ਨਾਮ, ਉਹਦਾ ਐਡਰੈਸ, ਉਹਦਾ ਫੋਨ ਨੰਬਰ। ਤਾਂ ਜੇ ਇਨ ਕੇਸ ਸਾਨੂੰ ਪੇਸ਼ੈਂਟ ਮਿਲਦਾ ਜਾਂ ਪੇਸ਼ੈਂਟ ਕਹਿ ਰਿਹਾ ਕਿ ਉਹ ਭੁੱਲ ਗਿਆ ਉਹਦਾ ਘਰ ਕਿੱਥੇ ਆ ਤਾਂ ਅਸੀਂ ਉੱਥੋਂ ਪੜ੍ਹ ਕੇ ਉਹਨੂੰ ਉਹਦੇ ਘਰ ਤੱਕ ਪਹੁੰਚਾ ਸਕੀਏ। ਮੋਸਟਲੀ ਇਹ ਪੇਸ਼ੈਂਟ ਨੂੰ ਯਾਦ ਨਹੀਂ ਰਹਿੰਦਾ ਕਿ ਇਹਨਾਂ ਦਾ ਘਰ ਵੀ ਕਿੱਥੇ ਹੈ, ਕਈ ਵਾਰੀ ਇਹ ਕਨਫਿਊਜ਼ਨ ਕਰਕੇ। ਨਾਓ ਇੱਕ ਇਹਦੇ ਵਿੱਚ ਹੋਰ which is very important again the symptom is sundowning syndrome. Sundowning syndrome ਕੀ ਹੁੰਦਾ ਹੈ? ਜਦੋਂ ਸਨਸੈਟ ਹੁੰਦਾ ਹੈਗਾ, ਈਵਨਿੰਗ ਹੁੰਦੀ ਹੈ, ਇਹ ਇਹਨਾਂ ਪੇਸ਼ੈਂਟਸ ਦੀ ਕਨਫਿਊਜ਼ਨ ਹੋਰ ਜ਼ਿਆਦਾ ਵੱਧ ਜਾਂਦੀ ਹੈ ਤੇ ਉਹ ਵਾਂਡਰ ਕਰਨ ਲੱਗ ਜਾਂਦੇ ਨੇ ਇੱਧਰ ਉੱਧਰ। ਦੈਨ ਆਪਾਂ ਕੀ ਧਿਆਨ ਰੱਖਣਾ? ਸੇਮ ਅਗੇਨ ਆਪਾਂ ਪੇਸ਼ੈਂਟ ਨੂੰ ਰੀਡਾਇਰੈਕਸ਼ਨ ਪ੍ਰੋਵਾਈਡ ਕਰਨੀ ਹੈ ਤੇ ਰੀਓਰੀਐਂਟੇਸ਼ਨ ਪ੍ਰੋਵਾਈਡ ਕਰਨੀ ਹੈ ਕਿਉਂਕਿ ਉਹ ਭੁੱਲ ਜਾਂਦੇ ਨੇ ਉਹਨਾਂ ਦਾ ਰੂਮ ਕਿਹੜਾ ਹੈ ਤੇ ਰੀਡਾਇਰੈਕਸ਼ਨ ਉਹਨਾਂ ਨੂੰ ਦੱਸਣਾ ਵੀ ਉਹਨੇ ਕਿੱਥੇ ਜਾਣਾ। ਕਈ ਵਾਰੀ ਪੇਸ਼ੈਂਟ ਵਾਂਡਰ ਕਰਨ ਲੱਗ ਜਾਂਦੇ। ਸੋ ਦਿਸ ਇਜ਼ ਅਗੇਨ sundowning syndrome is linked to Alzheimer's disease and with dementia patients. Next one is medication safety. Medication safety ਕੀ ਕਰਾਂਗੇ? ਮੈਡੀਕੇਸ਼ਨਸ ਇਹਨਾਂ ਪੇਸ਼ੈਂਟਸ ਲਈ ਹਮੇਸ਼ਾ ਅੰਡਰ ਲੌਕ ਰੱਖਣੀਆਂ ਨੇ, ਕਦੇ ਵੀ ਪਿਲ ਡਿਸਪੈਂਸਰ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਇਹ ਕੁਐਸਚਨ ਆ ਸਕਦਾ ਐਨਕਲੈਕਸ ਵਿੱਚ ਕਿ ਐਜ਼ ਅ ਨਰਸ ਤੁਹਾਡੀ ਕੀ ਪ੍ਰਾਇੋਰਟੀ ਹੋਏਗੀ? ਪੇਸ਼ੈਂਟ ਤੁਹਾਡੇ ਕੋਲ ਹੈਗਾ ਗਾ, ਉਹਦੀਆਂ ਪਿਲਸ ਅੰਡਰ ਲੌਕ ਰੱਖੋਗੇ ਜਾਂ ਕੇਅਰ ਗਿਵਰ ਨੂੰ ਦਿਓਗੇ, ਫੈਮਿਲੀ ਨੂੰ ਦਿਓਗੇ, ਪੇਸ਼ੈਂਟ ਨੂੰ ਦਿਓਗੇ ਜਾਂ ਪਿਲ ਡਿਸਪੈਂਸਰ 'ਚ ਰੱਖੋਗੇ? ਸੋ ਕਦੇ ਵੀ ਪਿਲ ਡਿਸਪੈਂਸਰ ਵਾਲੀ ਆਪਸ਼ਨ ਨੂੰ ਚੂਜ਼ ਨਹੀਂ ਕਰਨਾ। ਇਟਸ ਆਲਵੇਜ਼ ਅੰਡਰ ਲੌਕ।
ਸ਼ਾਰਪਸ ਐਂਡ ਟੌਕਸਿਕ ਕੈਮੀਕਲਸ ਵੀ ਆਪਾਂ ਅੰਡਰ ਲੌਕ ਰੱਖਣੇ ਨੇ, ਕਿਉਂਕਿ ਜਿਹੜੇ ਇਹ ਪੇਸ਼ੈਂਟ ਨੇ ਇਹ ਕਨਫਿਊਜ਼ ਹੁੰਦੇ ਨੇ, ਇਹ ਜੱਜ ਨਹੀਂ ਕਰ ਸਕਦੇ ਵੀ ਇਹ ਕੋਈ ਟੌਕਸਿਕ ਕੈਮੀਕਲ ਹੈ, ਇਹ ਇਹਨਾਂ ਨੂੰ ਇੰਜਰੀ ਪਹੁੰਚਾ ਸਕਦੀ ਹੈ ਚੀਜ਼। ਸੋ ਇਟਸ ਅਗੇਨ ਅੰਡਰ ਲੌਕ। ਫ੍ਰੀਕੁਐਂਟਲੀ ਯੂਜ਼ ਆਈਟਮ ਜਿਵੇਂ ਫੋਨ ਹੋ ਗਿਆ, ਗਲਾਸਿਸ ਹੋ ਗਈਆਂ, ਕੇਨਸ, ਵਾਕਰ, ਹਮੇਸ਼ਾ ਵਿਦ ਇਨ ਰੀਚ ਰੱਖਣੀਆਂ ਨੇ ਟੂ ਪ੍ਰੀਵੈਂਟ ਫਾਲ ਫॉर these ਪੇਸ਼ੈਂਟਸ। ਨੈਕਸਟ, ਆਪਾਂ ਘਰ ਵਿੱਚ ਜਾਂ ਲੌਂਗ ਟਰਮ ਕੇਅਰ ਹੋਮ 'ਚ ਪੇਸ਼ੈਂਟ ਦੀ ਪਿਕਚਰ ਸਿੰਬਲਸ ਯੂਜ਼ ਕਰਨੇ ਨੇ। ਸੋ ਦਿਸ ਇਜ਼ ਲਿੰਕ ਟੂ ਦਿਸ ਇੰਪੋਰਟੈਂਟ ਟਰਮ ਇੰਪੇਅਰਡ ਸਟੀਰੋਗਨੋਸਿਸ, ਕਿਉਂਕਿ ਇਹਨਾਂ ਨੂੰ ਵਿਜ਼ੂਅਲ ਪਿਕਚਰ, ਵਿਜ਼ੂਅਲ ਤਰੀਕੇ ਤੋਂ ਬਿਨਾਂ ਜਾਂ ਟੈਕਟਾਈਲ ਸੈਂਸੇਸ਼ਨ ਤੋਂ ਬਿਨਾਂ ਇਹ ਰਿਕਾਲ ਨਹੀਂ ਕਰ ਸਕਦੇ ਵੀ ਇਹ ਕੀ ਚੀਜ਼ ਆ। ਇਸ ਕਰਕੇ ਆਪਾਂ ਇਹਨਾਂ ਨੂੰ ਪਿਕਚਰ ਸਿੰਬਲਸ ਲਾਣੇ ਆ ਇਹਨਾਂ ਦੇ ਡੋਰਸ ਵਿੱਚ। ਜੇ ਹਰ ਸਾਰੀਆਂ ਆਈਟਮ ਜਿਹੜੀਆਂ ਨੇ ਉਹ ਲੇਬਲ ਕਰਕੇ ਰੱਖਣੀਆਂ ਨੇ, ਜਿਵੇਂ ਫੂਡ ਗਰਮ ਆ, ਠੰਡਾ ਏ, ਇਟ ਸ਼ੁੱਡ ਆਲਵੇਜ਼ ਬੀ ਲੇਬਲਡ। ਪਿਕਚਰ ਸਿੰਬਲਸ ਡੋਰ ਸੇ, ਵਾਸ਼ਰੂਮ ਦਾ ਡੋਰ ਆ, ਕਿਚਨ ਦਾ ਡੋਰ ਆ, ਤਾਂ ਕਿ ਉਹ ਰਿਕਾਲ ਕਰ ਲੈਣ ਆਪਣੇ ਮਾਈਂਡ 'ਚ ਵੀ ਉਹਨਾਂ ਨੇ ਕਿੱਥੇ ਜਾਣਾ ਤੇ ਵਾਸ਼ਰੂਮ ਹੈ, ਬਿਕੋਜ਼ ਇੱਕ ਆਪਣੇ ਘਰ ਵਿੱਚ ਹੀ ਕਨਫਿਊਜ਼ ਹੋ ਜਾਂਦੇ ਨੇ ਪੇਸ਼ੈਂਟਸ। Next, few frequent reminders and redirections is very, very important in this case. Next one is the most important, it's communication. How we gonna communicate with these patients? ਇਹਨਾਂ ਪੇਸ਼ੈਂਟ ਨੂੰ ਹਮੇਸ਼ਾ ਆਪਾਂ ਕਲੋਜ਼ ਐਂਡਡ ਕੁਐਸਚਨਸ ਪੁੱਛਣੇ, ਇਹ ਨਹੀਂ ਉਹਨਾਂ ਨੂੰ ਕਿ ਉਹਨਾਂ ਨੂੰ ਐਕਸਪਲੋਰ ਕਰਨਾ ਵੱਡੀਆਂ ਵੱਡੀਆਂ ਚੋਇਸਿਸ ਦੇ ਕੇ। ਆਲਵੇਜ਼ ਲਿਮਿਟਡ ਚੋਇਸਿਸ ਦੇਣੀਆਂ, ਕਲੋਜ਼ ਐਂਡਡ ਕੁਐਸਚਨ ਪੁੱਛਣੇ ਆ। ਪੁੱਛਣਾ ਕਿ ਆਰ ਯੂ ਹੰਗਰੀ ਔਰ ਨਾਟ, ਤੁਸੀਂ ਖਾਣਾ ਖਾਣਾ ਕਿ ਨਹੀਂ, ਆਰ ਯੂ ਵਾਂਟ ਗੋ ਆਊਟ ਫॉर ਅ ਵਾਕ ਔਰ ਨੋ। So just give them limited choices to avoid confusion and provide extra time for their ADLs। ਇਹ ਨਹੀਂ ਹੈਗਾ ਕਿ ਆਪਾਂ ਇਹਨਾਂ ਲਈ ਕੰਮ ਕਰਨਾ, we have to make them independent, ਬਟ ਆਪਾਂ ਇਹਨਾਂ ਨੂੰ ਐਕਸਟਰਾ ਟਾਈਮ ਦੇਣਾ। ਐਕਸਟਰਾ ਟਾਈਮ ਕਿਉਂ ਦੇਣਾ? ਕਿਉਂਕਿ ਜਿਹੜਾ ਪੇਸ਼ੈਂਟ ਹੈ ਉਹਦੇ ਨਿਊਰੋਨਸ 'ਚ ਆਲਰੇਡੀ ਬ੍ਰੇਨ 'ਚ ਪਲੈਕ ਫਾਰਮੇਸ਼ਨ ਹੋਇਆ, ਜਿਹੜੀ ਇਨਫੋਰਮੇਸ਼ਨ ਆ ਉਹ ਸਲੋਲੀ ਜਾ ਰਹੀ ਹੈ ਪੇਸ਼ੈਂਟ ਦੇ ਬ੍ਰੇਨ ਤੋਂ ਬੋਡੀ ਵਿੱਚ, ਤੇ ਇਹਨਾਂ ਨੂੰ ਟਾਈਮ ਲੱਗਦਾ ਥਿੰਗਸ ਨੂੰ ਅੰਡਰਸਟੈਂਡ ਕਰਨ ਲਈ ਤੇ ਇੰਟਰਪ੍ਰੈਟ ਕਰਨ ਲਈ। ਇਸ ਕਰਕੇ ਆਪਾਂ ਇਹਨਾਂ ਨੂੰ ਐਕਸਟਰਾ ਟਾਈਮ ਦੇਣਾ। ਥੈਰਾਪਿਊਟਿਕ ਟੱਚ ਇਜ਼ ਵੈਰੀ ਇੰਪੋਰਟੈਂਟ। ਜੇ ਪੇਸ਼ੈਂਟ, ਤੁਹਾਨੂੰ ਕੁਐਸਚਨ ਆ ਰਿਹਾ ਕਿ ਪੇਸ਼ੈਂਟ ਐਜੀਟੇਟ ਹੋਇਆ ਕਿਸੇ ਰੀਜ਼ਨ ਕਰਕੇ, what will be the nursing intervention, what the first step nurse will do, then always provide therapeutic touch for these patients just to calm them down and to make sure that you are with them in their difficult time. So therapeutic touch is again very important. Next one is validation therapy. Again, you will get lots of questions on validation therapy, how you will provide validation therapy to patients with Alzheimer's disease। ਇਹ ਆਪਾਂ ਕਿੱਦਾਂ ਪ੍ਰੋਵਾਈਡ ਕਰਨੀ ਹੈ? ਪੇਸ਼ੈਂਟਸ ਦੀ ਫੀਲਿੰਗਸ ਨੂੰ ਐਕਨੋਲੇਜ ਕਰਨਾ, ਡੂ ਨਾਟ ਆਰਗਿਊ, ਪੇਸ਼ੈਂਟਸ ਦੀ ਫੀਲਿੰਗਸ ਨੂੰ ਲਿਸਨ ਕਰਨਾ, ਉਹਨਾਂ ਨਾਲ ਕਦੇ ਵੀ ਆਰਗਿਊ ਨਹੀਂ ਕਰਨਾ। ਪ੍ਰੋਵਾਈਡ ਰੀਡਾਇਰੈਕਸ਼ਨ, ਪੇਸ਼ੈਂਟ ਨੂੰ ਰੀਡਾਇਰੈਕਸ਼ਨ ਪ੍ਰੋਵਾਈਡ ਕਰਨੀ ਹੈ instead of arguing with them, and never present reality to these patients। ਇਹਨਾਂ ਪੇਸ਼ੈਂਟਸ ਨੂੰ ਕਦੇ ਵੀ ਰਿਐਲਿਟੀ ਨਹੀਂ ਦੱਸਣੀ ਹੈਗੀ। ਜੇ ਪੇਸ਼ੈਂਟ ਕਹਿ ਰਿਹਾ ਤੁਹਾਡੇ ਕੋਲ ਕਿ ਉਹਦੇ ਬ੍ਰਦਰ ਨੇ ਆਉਣਾ ਜਾਂ ਸਿਸਟਰ ਨੇ ਆਉਣਾ ਜਾਂ ਸਪਾਊਸ ਨੇ ਆਉਣਾ, ਬਟ ਯੂ ਆਲਰੇਡੀ ਨੋ ਲਾਈਕ ਪੇਸ਼ੈਂਟ ਦਾ ਬ੍ਰਦਰ ਸਿਸਟਰ ਐਕਸਪਾਇਰਡ ਹੋ ਚੁੱਕਿਆ ਕਾਫੀ ਟਾਈਮ ਪਹਿਲਾਂ, ਬਟ ਆਪਾਂ ਇਹਨਾਂ ਪੇਸ਼ੈਂਟਸ ਨੂੰ ਨਹੀਂ ਦੱਸਣਾ ਕਿ ਹਾਂ ਉਹ ਪੇਸ਼ੈਂਟ ਉਹ ਤਾਂ ਐਕਸਪਾਇਰ ਹੋ ਗਿਆ, ਉਹ ਤੈਨੂੰ ਮਿਲਣ ਨਹੀਂ ਆ ਸਕਦੇ। ਜੇ ਆਪਾਂ ਉਹਨਾਂ ਨੂੰ ਇਹ ਦੱਸਾਂਗੇ, ਉਹ ਆਲਰੇਡੀ ਕਨਫਿਊਜ਼, ਉਹ ਭੁੱਲ ਚੁੱਕੇ ਨੇ ਕਿ ਹਾਂ ਉਹ ਹੈਗੇ ਨੇ ਕਿ ਨਹੀਂ, ਤੇ ਇਹ ਹੋਰ ਐਜੀਟੇਟ ਹੋ ਜਾਣਗੇ ਤਾਂ ਕਨਫਿਊਜ਼ਨ ਹੋਏਗੀ। ਤੇ ਇਹਨਾਂ ਨੂੰ ਆਪਾਂ ਰਿਐਲਿਟੀ ਪ੍ਰੈਜ਼ੈਂਟ ਨਹੀਂ ਕਰਨੀ, ਇਹਨਾਂ ਨੂੰ ਰੀਡਾਇਰੈਕਟ ਕਰਨਾ ਵਿਦ ਨਿਊ ਥਿੰਗਸ ਨਾਲ। ਤੁਸੀਂ ਕਹਿ ਸਕਦੇ ਹੋ ਕਿ let's go for a walk while you're waiting for your brother and sister, let's have a coffee while we wait for them, just redirect them with new things and treat them as individuals irrespective of their childish behavior। ਇਹਨਾਂ ਨੂੰ as a individual treat ਕਰਨਾ, although ਇਹਨਾਂ ਦਾ behavior ਇੱਕ child ਵਰਗਾ, but we have to treat them as individuals and give them proper respect। next is last is meals। ਕਈ ਵਾਰੀ ਇਹ ਪੇਸ਼ੈਂਟਸ ਕਹਿੰਦੇ ਨੇ ਕਿ ਮੈਨੂੰ ਤਾਂ ਅੱਜ ਖਾਣਾ ਹੀ ਨਹੀਂ ਮਿਲਿਆ ਹੈਗਾ, ਡਿਊ ਟੂ ਮੈਮਰੀ ਲਾਸ ਐਂਡ ਕਨਫਿਊਜ਼ਨ। ਉਹਨਾਂ ਨੂੰ ਯਾਦ ਨਹੀਂ ਰਹਿੰਦਾ ਕਿ ਉਹਨਾਂ ਨੇ ਖਾਣਾ ਖਾਧਾ ਕਿ ਨਹੀਂ। ਤੇ ਇਹਦੇ ਵਿੱਚ ਆਪਾਂ ਅਗੇਨ ਉਹਨਾਂ ਨੂੰ ਰਿਐਲਿਟੀ ਨਹੀਂ ਦੱਸਣੀ, ਉਹਨਾਂ ਨੂੰ ਇਹ ਨਹੀਂ ਕਹਿਣਾ ਤੁਸੀਂ ਆਲਰੇਡੀ ਫੂਡ ਖਾ ਲਿਆ, ਯੂ ਕੈਨ ਪ੍ਰੋਵਾਈਡ ਸਨੈਕਸ ਟੂ ਦੈਮ। ਜਦੋਂ ਵੀ ਆਪਾਂ ਇਹਨਾਂ ਨੂੰ ਫੂਡ ਦੇਣਾ, ਟਰਾਈ ਕਰਨਾ ਕਿ ਇਹਨਾਂ ਨੂੰ ਥੋੜਾ ਫੂਡ ਦਈਏ, ਇਨ ਲਾਈਕ ਪਹਿਲਾਂ ਥੋੜਾ ਜਿਹਾ ਦਈਏ, ਬਾਅਦ ਵਿੱਚ ਥੋੜਾ ਜਿਹਾ ਦਈਏ, ਇਕੱਠਾ ਇੱਕਦਮ ਸਾਰਾ ਫੂਡ ਨਹੀਂ ਦੇਣਾ, ਬਿਕੋਜ਼ ਉਹਨਾਂ ਨੇ ਤੁਹਾਨੂੰ ਦੁਬਾਰਾ ਫੇਰ ਪੁੱਛਣਾ ਕਿ ਹਾਂ ਮੈਂ ਤਾਂ ਹੰਗਰੀ ਹਾਂ, ਮੈਨੂੰ ਤਾਂ ਫੂਡ ਮਿਲਿਆ ਨਹੀਂ ਅੱਜ। ਸੋ ਯੂ ਕੈਨ ਆਲਵੇਜ਼ ਪ੍ਰੋਵਾਈਡ them with little snacks। Next one is, and again, do not remind them they already had meals, just to avoid any alteration behaviors in them। Next, last one is the treatment। Alzheimer's ਦਾ ਕੋਈ ਵੀ cure ਨਹੀਂ ਹੈਗਾ, there is no cure for Alzheimer's disease। So make sure families, friends and patient ਨੂੰ ਇਹ ਚੀਜ਼ ਨੂੰ aware ਕਰਾਉਣਾ। We are just treating them with the medicine which is called donazepam to improve their symptoms, to improve confusion, to improve the attention span। So just we are giving them
uh, these all the nursing interventions to improve their symptoms, to improve the behavior of these patients, and prevent any falls. So this is all about Alzheimer's disease. That's what we discussed today. Thank you.